ਉਸ ਘਰ ਦੇ ਵਿੱਚ ਜੀ ਲਿਵਰ ਕੈਂਸਰ ਦਾ ਪੇਸ਼ੈਂਟ ਨੇ, ਇਹ ਵਾਲੇ ਘਰ ਦੇ ਵਿੱਚ ਓਰਲ ਕੈਂਸਰ ਦੇ ਪੇਸ਼ੈਂਟ ਦੀ ਡੈਥ ਹੋ ਚੁੱਕੀ ਆ, ਇਹ ਸਾਹਮਣੇ ਗਲੀ ਦੇ ਵਿੱਚ ਵੀ ਕੈਂਸਰ ਪੇਸ਼ੈਂਟ ਨਾਲ ਡੈਥ ਹੋ ਚੁੱਕੀ ਹੈ, ਇਸ ਗਲੀ ਦੇ ਵਿੱਚ ਦੋ ਮਰੀਜ਼ਾਂ ਦੀ ਕੈਂਸਰ ਨਾਲ ਡੈਥ ਹੋ ਚੁੱਕੀ ਆ, ਇਸ ਘਰ ਦੇ ਵਿੱਚ ਮੇਰੇ ਪਰਿਵਾਰ ਦੇ 4 ਮੈਂਬਰਾਂ ਦੀ ਮੌਤ ਕੈਂਸਰ ਨਾਲ ਹੋਈ ਆ, ਮੇਰੇ ਪਾਪਾ ਦੀ ਮੌਤ ਲਿਵਰ ਕੈਂਸਰ ਨਾਲ, ਮੇਰੇ ਤਾਇਆ ਜੀ ਦੀ ਮੌਤ ਬਲੱਡ ਕੈਂਸਰ ਨਾਲ, ਮੇਰੀ ਚਾਚੀ ਦੀ ਮੌਤ ਫੂਡ ਪਾਈਪ ਦੇ ਕੈਂਸਰ ਨਾਲ, ਅਤੇ ਮੇਰੀ ਭਤੀਜੀ ਉਹਨੂੰ ਜਨਮ ਸਮੇਂ ਉਹ ਕੈਂਸਰ ਤੋਂ ਪੀੜਤ ਸੀ, ਉਹਦੀ ਕੈਂਸਰ ਨਾਲ ਮੌਤ ਹੋਈ। Consumers who want to know about the origin of their basmati rice can read about the lush green foothills of the Himalayas depicted on product packaging. All basmati rice is cultivated in a region that stretches across northwestern India and the Pakistan border. This long-grained rice has a geographical indication as a product with a specific origin and quality. But the reality appears far less appealing. ਕੈਂਸਰ ਜੀ, ਇੱਕ ਸਾਡੀ ਗਲੀ ਦੇ ਵਿੱਚ ਕਿਸੇ ਦੀ ਕੈਂਸਰ ਨਾਲ ਡੈਥ ਹੋ ਗਈ। ਜਦੋਂ ਮੈਂ ਉਹਨਾਂ ਦਾ ਸੰਸਕਾਰ ਕਰਾ ਕੇ ਸ਼ਾਮ ਨੂੰ ਘਰ ਆਇਆ ਅਤੇ ਮੈਂ ਵੈਸੇ ਹੀ ਮੇਰੇ ਦਿਮਾਗ ਦੇ ਵਿੱਚ ਦੇਖਿਆ, ਮੈਂ ਉਹ ਕਾਊਂਟਿੰਗ ਕੀਤੀ ਜਿਹਨਾਂ ਦੀ ਕੈਂਸਰ ਨਾਲ ਡੈਥ ਹੋਈ ਸੀ, 4 ਮੇਰੇ ਖੁਦ ਦੇ ਪਰਿਵਾਰ ਸੀ, ਕੁਝ ਹੋਰ ਗਲੀ ਦੇ। ਜੋ ਮੈਂ ਉਹ ਕਾਊਂਟਿੰਗ ਕਰਦਾ ਕਰਦਾ ਜੋ ਮੈਂ ਰਾਤ ਨੂੰ ਨੋਟ ਕੀਤੇ ਅਤੇ ਉਹ 100 ਤੋਂ ਉੱਪਰ ਚਲੇ ਗਏ। ਫਿਰ ਮੈਂ ਉਹ ਘਰ ਘਰ ਜਾ ਕੇ ਡਾਟਾ ਲੋਕਾਂ ਦਾ ਲਿਆ ਅਤੇ ਜਿਨ੍ਹਾਂ ਨੂੰ ਪ੍ਰੈਜੈਂਟ ਦੇ ਵਿੱਚ ਕੈਂਸਰ ਸੀ ਜਾਂ ਕੈਂਸਰ ਨਾਲ ਮੌਤ ਹੋ ਚੁੱਕੀ ਸੀ, ਉਹ ਸਾਰਾ ਮੈਂ ਡਾਟਾ ਇਕੱਤਰ ਕੀਤਾ ਅਤੇ ਉਹ ਫਿਰ ਜਦੋਂ ਮੈਨੂੰ ਉਹ ਬਹੁਤ ਗਿਣਤੀ ਲੱਗੀ ਅਤੇ ਉਹ ਦੇਖਿਆ ਵੀ ਬਹੁਤ ਜ਼ਿਆਦਾ ਭਿਆਨਕਤਾ। ਇਨ ਦ ਸੈਂਟਰ ਆਫ ਦ ਇੰਡੀਅਨ ਪੰਜਾਬ ਸਟੇਟ, ਅ ਸਮਾਲ ਟਾਊਨ ਸਿਟਸ ਅਮੰਗ ਦ ਸੀਮਿੰਗਲੀ ਐਂਡਲੈਸ ਰਾਈਸ ਫੀਲਡਸ। 70-year-old basmati and rice farmer Darshan Singh has already lost his son to cancer this year, and now he prays for the soul of his wife. ਮੈਨੂੰ 3 ਮਹੀਨੇ ਪਹਿਲਾਂ ਉਹਨੇ ਟੀਕਾ ਲਵਾਇਆ ਪ੍ਰਾਈਵੇਟ ਡਾਕਟਰ ਸੇ, ਅਤੇ ਮੈਨੂੰ ਪਤਾ ਚੱਲ ਗਿਆ, ਮੈਂ ਕਿਹਾ ਤੈਨੂੰ ਕੋਈ ਬਿਮਾਰੀ ਹੈ, ਅਤੇ ਆਪਾਂ ਇਹਦੀ ਚੈੱਕ ਕਰਾ ਗਏ। ਅਸੀਂ ਮੋਗੇ ਚਲੇ ਗਏ, ਮੋਗੇ ਸਾਨੂੰ ਉਹਨੂੰ ਕੈਂਸਰ ਦਾ ਸਾਨੂੰ ਤਾਂ ਪਤਾ ਨਹੀਂ ਸੀਗਾ ਜੀ, ਉਹ ਤਾਂ ਕੈਂਸਰ ਦਾ ਉਹਨਾਂ ਨੂੰ ਪਤਾ ਵੀ ਕਿਹੜਾ ਸੀਗਾ, ਉਹਨਾਂ ਨੂੰ ਸਾਨੂੰ ਦੱਸਿਆ ਨਹੀਂ। ਮੈਨੂੰ ਐਂ ਲੱਗਦਾ ਵੀ ਜਿਵੇਂ ਉਹਨਾਂ ਨੇ ਕਹਿੰਦੇ ਵੀ ਇਹ ਓਵਰ ਹੋ ਗਿਆ, ਪਹਿਲਾਂ ਆਉਣਾ ਸੀ ਤੁਸੀਂ, ਪਹਿਲਾਂ ਸਾਨੂੰ ਪਤਾ ਨਹੀਂ ਲੱਗਾ। ਉਮਰ ਮੇਰੀ ਔਰਤ ਦੀ ਸੀਗੀ 70 ਸਾਲ, ਅਤੇ ਉਹਨੂੰ ਪਹਿਲਾਂ ਕੋਈ ਬਿਮਾਰੀ ਨਹੀਂ ਸੀਗੀ, ਅਤੇ ਹੁਣ ਆ ਕੇ ਬਿਮਾਰੀ ਲੱਗ ਗਈ ਅਤੇ ਜਿਹਦੇ ਨਾਲ ਉਹਦੀ ਡੈਥ ਹੋ ਗਈ ਹੈ, ਅਤੇ ਨਾਂ ਸੀ ਮੁਖਤਿਆਰ ਕੌਰ ਉਹਦਾ। ਯਾਦ ਕਰਨ 'ਤੇ ਰੋ ਰਹਾ ਹਾਂ, ਅਸੀਂ ਪਰਮਾਤਮਾ ਦਾ ਨਾਮ ਲੈਂਦੇ ਚੰਗੀ ਜਗ੍ਹਾ ਚਲੀ ਜਾਵੇ। Here in Mari Mustafa, a town like many others, rice and basmati farmers are finding it difficult to make ends meet. And as is the case in similar Punjabi towns, many of its inhabitants are suffering from cancer. ਦੋ ਮੇਰੀਆਂ ਭੈਣਾਂ ਨੂੰ ਸੀ, ਇੱਕ ਮੈਨੂੰ ਸੀ, ਕੈਂਸਰ ਸੀਗਾ। ਪਹਿਲਾਂ ਵੀ ਦਰਦ ਹੁੰਦਾ ਹੁੰਦਾ ਸੀਗਾ, ਅਤੇ ਉਹ ਤਾਂ ਫਿਰ ਆਉਂਦੇ ਸੀ ਨਾ ਰਸੌਲੀ ਨਾਲ, ਪਹਿਲਾਂ ਤਾਂ ਐਂ
ਰਸੋਲੀ ਦੇ ਨਾਲ ਹੀ ਫਿਰ ਸਾਨੂੰ ਬੰਬੇ ਰਿਪੋਰਟ ਆਈ, ਉਹ ਕਹਿੰਦੇ ਵੀ ਦੂਜਾ। ਫਿਰ ਉਦੋਂ ਬਾਅਦ ਕੀਮੋ ਕੂਮੋ ਲਾਤੀ, ਮੇਰੇ ਮੈਂ ਵਧੀਆ ਠੀਕ ਰਹੀ ਸਾਲ ਡੂਢ ਸਾਲ। ਆਹੋ ਇਹ ਤਾਂ ਹੈ ਹੀ ਜੀ, ਉਹ ਤਾਂ ਪਤਾ ਹੀ, ਹੁਣ ਇਲਾਜ ਬਹੁਤ ਮਹਿੰਗੇ ਆ ਵੀ, ਜਿਹੜੇ ਹੁਣ ਜ਼ਿਮੀਂਦਾਰਾਂ ਦੇ ਲਾ ਲਓ ਤੁਸੀਂ ਵੀ, ਵਿਚਾਰੇ ਕੋਲ 1-2 ਕਿੱਲੇ ਪੈਲੀ ਦੇ ਹੈ, ਉਹ ਇਹਨੂੰ ਇਹ ਬਿਮਾਰੀ ਲੱਗ ਗਈ, ਉਹ ਕਿੱਥੋਂ ਵਿਚਾਰਾ ਇਲਾਜ ਕਰਾ ਲੂਗਾ, ਇਲਾਜ ਹੁਣ ਮਰਜੂਗਾ, ਜਿਹੜੇ ਬੰਦੇ 'ਚ ਪਹੁੰਚ ਹੀ ਨਹੀਂ। ਅੱਜ ਇਹ ਤਾਂ ਹੁਣ ਇੰਨੀ ਸਥਿਤੀ ਮਾੜੀ ਹੋਈ ਵੀ ਆ ਪੰਜਾਬ ਦੇ ਕਿਸਾਨਾਂ ਦੀ, ਤਾਂ ਖਾਸ ਕਰਕੇ ਵੀ ਉਹਦਾ ਰੋਟੀ ਦਾ ਪੱਲਾ ਪੂਰਾ ਹੁੰਦਾ, ਅਤੇ ਜੇ ਉਹ ਜੀ ਬਿਮਾਰੀ ਚਿੰਬੜ ਗਈ ਤਾਂ ਉਹਨੇ ਤਾਂ ਮੌਤ ਹੀ, ਅਕਸਰ ਉਹਦਾ ਹੋਰ ਤਾਂ ਕੋਈ ਇਲਾਜ ਹੈ ਹੀ ਨਹੀਂ, ਉਹ ਤਾਂ ਕਰਵਾ ਹੀ ਨਹੀਂ ਸਕਦਾ ਇਲਾਜ, 1-2 ਕਿੱਲੋ ਵਾਲਾ ਕਿੱਥੋਂ ਇਲਾਜ ਕਰਵਾ ਲਊ। ਆਹ ਵੇਖੋ ਜੀ, ਆਹ ਜਿਹੜਾ ਚੌਵਲ ਆ ਨਾ, ਇਹ ਬਾਸਪਤੀ ਦਾ ਜੀ, ਇਹ ਹਲੇ ਕੱਚਾ ਹੈ, ਇਹ ਥੋੜ੍ਹਾ ਜਿਹਾ ਜਦੋਂ ਪੱਕ ਗਿਆ ਨਾਲੇ ਲੰਬਾ ਹੋ ਜੂਗਾ, ਨਾਲੇ ਸੁਨਹਿਰੀ ਹੋ ਜੂਗਾ, ਇਹ ਹਲੇ ਕੱਚਾ ਕਰਕੇ ਥੋੜ੍ਹਾ ਜਿਹਾ ਇਸ ਸਾਈਜ਼ ਪਤਲਾ ਲੱਗਦਾ। ਉਹ ਤਾਂ ਵੇਖੋ ਜੀ, ਹੁਣ ਜਿਹੜਾ ਇਹ ਰੁਝਾਨ ਹੈ ਇਹ ਦੁਨੀਆ ਦਾ, ਜੇ ਆਪਾਂ ਕਹਿੰਦੇ ਵੀ ਆਹ ਰੇਹ ਆਹ ਸਪਰੇ ਨਾ ਪਾਵਾਂਗੇ ਤਾਂ ਇਹਦੇ 'ਤੇ ਆਪਣੀ ਫਸਲ ਘੱਟ ਨਿਕਲੂਗੀ, ਅਤੇ ਫਿਰ ਉਹਦੇ ਨਾਲ ਟਾਈਮ ਪਾਸ ਨਹੀਂ ਹੋਣਾ। ਜੇ ਆਪਣੀ ਫਸਲ, ਜੇ ਆਪਾਂ ਦੂਜੀਆਂ ਖਾਦਾਂ ਖੁਦਾਂ ਘੱਟ ਪਾਈਆਂ, ਰਿਹਾ ਸਪਰਿਆ ਨਾ ਪਾਈਆਂ, ਅਤੇ ਆਪਣੀ 1-2 ਕਿੱਲੇ ਜੋ ਤਾਂ ਆਪਣਾ ਢਿੱਡ ਵੀ ਨਹੀਂ ਤੁਰਨਾ, ਅਤੇ ਜੇ ਫਸਲ ਆਪਾਂ ਰੇਹ ਕੂੜਾ ਵੱਧ ਪਾ ਕੇ ਵੱਧ ਕੱਢਾਂਗੇ ਤਾਂ ਫਿਰ ਹੀ ਆਪਣਾ ਟਾਈਮ ਪਾਸ ਹੋਊ। Farmers in Punjab only started using fertilizers and pesticides during the agricultural sector's industrialization in the 1960s and 70s. Based on the American model, this green revolution appeared to be a solution for looming hunger. Not only could India feed its own population, it became an exporting country, and basmati rice, Punjab's prime product. Here, 80% is exported. Few Punjabi like the taste of the rice, or can even afford it. Different types of cancer can occur due to exposure to pesticides. They are known side effects. Most loudest effects are seen in the reproductive system, which means early menarche or early onset of periods in the females, which means stillbirths, spontaneous abortions. The effects which you are seeing now manifesting themselves, I feel it is only the beginning. Pemendra Dutt says that Mari Mustafa is not the only Punjabi town where health problems are rampant. He's the founder of Kheti Virasat Mission, an organization dedicated to training farmers in the methods of organic farming. He fears that Punjab could be a dying civilization. The green revolution mindset, that model, it preaches to grow the food for the market. The water is going down day by day, and we are growing basmati and we are exporting the basmati. Basically, we are exporting our sweet water, the water which belongs to our future generations. We are exporting to the Europe and to the Gulf countries. ਇਹ ਹੁਣ ਜੀ ਪਿਉਂ ਤਾਂ ਕਈ ਤਾਂ ਜਾਂਦੇ ਹੀ ਆ ਮੇਲ 'ਤੇ, ਜਦੋਂ ਦੀ ਥੋੜ੍ਹੀ ਜਿਹੀ ਇਹ ਚੀਜ਼ਾਂ ਵੱਧ ਹੋਣ ਲੱਗੀਆਂ, ਇਹ ਬਿਮਾਰੀਆਂ ਵੀ ਉਦੋਂ ਦੀਆਂ ਵਧੀਆਂ। ਪਹਿਲਾਂ ਤਾਂ ਅੱਜ ਤੋਂ 20-30 ਸਾਲ ਤਾਂ ਪਹਿਲਾਂ ਕਿਸੇ ਨੂੰ ਖਾਸ ਨਾ ਇਹੋ ਜਿਹੀ ਕੋਈ ਬਿਮਾਰੀ ਸੁਣੀ ਸੀ,
ਕਿਉਂ ਪਹਿਲਾਂ ਸਪਰੇਹਾਂ ਤਾਂ ਕੋਈ ਦੋ ਇੱਕ ਦੋ ਹੀ ਕਰਦੇ ਸੀ, ਹੁਣ ਜਿਹੜੀ ਸਪਰੇਅ ਹੁਣ ਤਾਂ ਪੰਜ ਪੰਜ ਛੇ ਛੇ ਸਪਰੇਅ ਹੋਈ ਜਾਂਦੀਆਂ। ਉਹ ਤਾਂ ਕੋਈ ਟਾਵਾਂ ਕਰਦਾ ਹੀ ਨਹੀਂ ਤਾਂ ਕਰਦੇ ਨਹੀਂ ਸੀ, ਉਦੋਂ ਆਹ ਬਿਮਾਰੀਆਂ ਸੁਣੀਆਂ ਹੀ ਨਹੀਂ ਸੀ ਵੀ ਨਾ ਕੋਈ ਕੈਂਸਰ, ਕੋਈ ਮਾੜਾ ਮੋਟਾ ਬੁਖਾਰ ਹੋ ਗਿਆ ਜਾਂ ਕਿਸੇ ਨੂੰ ਖੰਘ ਹੋ ਗਈ, ਆਹ ਇਹ ਬਿਮਾਰੀਆਂ ਦਾ ਤਾਂ ਨਾਮ ਨਹੀਂ ਜਾਣਦੇ ਸੀ। ਵੇਖੋ ਜੀ, ਇਉਂ ਤਾਂ ਲੱਗਦਾ ਹੈਗਾ ਵੀ ਵਿੱਚ ਤਾਂ ਕਈ ਬੰਦੇ ਉਹ ਹੀ ਪੀ ਜਾਂਦੇ ਆ। ਅਸੀਂ ਹੁਣ ਆਪ ਵੀ ਕਹਿੰਦੇ ਵੀ ਅਸੀਂ ਆਪ ਦਾ ਸਾਡਾ ਪਾਣੀ ਜਿਹੜਾ ਖੇਤਾਂ ਦੇ ਪਾਣੀ ਵਧੀਆ, ਅਸੀਂ ਤਾਂ ਉਹ ਬਾਹਰ ਅੰਦਰ ਹੁਣ ਆਰ ਓ ਤਾਂ ਲਈ ਨਹੀਂ ਫਿਰਦੇ, ਜਦੋਂ ਬਾਹਰ ਹੁਣ ਤਾਂ ਬਾਹਰ ਤੋਂ ਮੋਟਰਾਂ ਦਾ ਹੀ ਪੀਂਦੇ ਹਾਂ। ਇੱਦੋਂ 20-25 ਪਹਿਲਾਂ ਅਸੀਂ ਪਾਣੀ ਪੀਂਦੇ ਸੀ, ਉਹ ਪਾਣੀ ਉੱਪਰਲਾ ਸੀਗਾ, ਬਹੁਤ ਚੰਗਾ ਸੀਗਾ। ਹੁਣ ਅਸੀਂ ਉਹ ਪਾਣੀ ਥੱਲੇ ਚਲਾ ਗਿਆ, ਅਸੀਂ ਡੂੰਘਾ ਪਾਣੀ ਲੈ ਕੇ ਪੀਂਦੇ ਹੈਗੇ ਅਤੇ ਜਿਹਦੀ ਵਜ੍ਹਾ ਦੇ ਨਾਲ ਇਹ ਬਿਮਾਰੀਆਂ ਲੱਗ ਰਹੀਆਂ ਅਤੇ ਕੈਂਸਰ ਹੋ ਰਿਹਾ। Scientific research shows that chemical fertilizers have severely contaminated the groundwater in Punjab. This pollution could possibly be the reason for the high rates of cancer and diseases in the population, but a direct causation has not been proven. Dr. GPI Singh of the Punjab Medical University points to these two facts. Punjabi farmers use a lot of pesticides, and in Punjab more people suffer from cancer than in any other region in India. ਹੁਣ ਤਾਂ ਜਾਣਦੇ ਆ ਸਾਰੇ ਦਵਾਈਆਂ ਦਵਾਈਆਂ ਲਈ ਜਾਂਦੇ ਆ, ਉਹ ਪਹਿਲਾਂ ਨਹੀਂ ਸੀ ਹੁੰਦਾ ਕਿਸੇ ਨੂੰ। ਉਹ ਡਾਕਟਰ ਭਾਲਦੇ ਫਿਰਦੇ ਸੀ ਕੋਈ ਕੈਂਸਰ ਵਾਲਾ ਬੰਦਾ ਭਾਲੋ, ਅਸੀਂ ਉਹਨੂੰ ਦਵਾਈ ਦੇ ਗਏ, ਕੋਈ ਬੰਦਾ ਨਹੀਂ ਸੀ ਇੱਥੇ ਇਸ ਪਿੰਡ ਦੇ ਵਿੱਚ, ਬਿਲਕੁਲ ਪਿੰਡ ਆਰਾਮ ਸੇ ਚੱਲ ਰਿਹਾ ਹੁੰਦਾ ਕੰਮ। ਕੈਂਸਰ ਦਾ ਕੋਜ ਤਾਂ ਜੀ ਕੈਮੀਕਲ ਨਹੀਂ, ਜੋ ਪਲਿਊਟ ਹੋ ਚੁੱਕਾ ਸਾਡਾ ਵਾਤਾਵਰਨ, ਪਲਿਊਟ ਹੋ ਚੁੱਕਾ ਸਾਡਾ ਪਾਣੀ, ਸਬਜ਼ੀਆਂ, ਅਨਾਜ, ਸਭ ਕੁਝ ਉਹਦਾ ਕਾਰਨ ਆ ਜੀ। ਅਤੇ ਦੁੱਖ ਇਹ ਆ ਵੀ ਸਰਕਾਰ ਇਹਦੇ ਵੱਲ, ਗੌਰਮੈਂਟ ਕੋਈ ਧਿਆਨ ਨਹੀਂ ਦਿੰਦੀ। ਜੇ ਤਾਂ ਜੀ ਇੱਦਾਂ ਹੀ ਰਹੀ ਤਾਂ ਆਉਣ ਵਾਲੀਆਂ ਜਿੱਦਾਂ ਪੀੜ੍ਹੀਆਂ ਦਾ ਭਵਿੱਖ ਬਿਲਕੁਲ ਹਨੇਰੇ 'ਚ। ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ ਮੈਂ ਸੋ ਗਰੋਇੰਗ ਬਾਸਮਤੀ ਇਸ ਕਿਲਿੰਗ ਦਾ ਪੰਜਾਬ, ਫਰਦਰ ਐਕਸਪੋਰਟਿੰਗ ਦਾ ਬਾਸਮਤੀ ਇਟ ਇਜ਼ ਪਲੇਇੰਗ ਵਿਦ ਦਾ ਫਿਊਚਰ ਆਫ ਅਵਰ ਫਿਊਚਰ ਜਨਰੇਸ਼ਨਸ।